ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਇੱਕ ਸਿੱਖਾਂ ਦੇ ਬੜੇ ਵੱਡੇ ਫਰੀਡਮ ਫਾਈਟਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸਪੀਚ। ਸਾਨੂੰ ਉਹਨਾਂ ਦੇ ਬਾਰੇ 'ਚ ਕੋਈ ਜ਼ਿਆਦਾ ਇਲਮ ਨਹੀਂ ਸੀ ਹੈਗਾ, ਲੇਕਿਨ 4 ਕੁ ਮਹੀਨੇ ਪਹਿਲੇ ਸਾਨੂੰ ਪਤਾ ਚੱਲਿਆ ਉਹਨਾਂ ਦੇ ਬਾਰੇ 'ਚ, ਅਤੇ ਅਸੀਂ ਉਹਨਾਂ ਦੇ ਬਾਰੇ 'ਚ ਕੋਈ ਰਿਸਰਚ ਕੀਤੀ, ਪੜ੍ਹਿਆ ਉਹਨਾਂ ਦੇ ਬਾਰੇ 'ਚ ਕਿ ਉਹਨਾਂ ਨੇ ਕਿਵੇਂ ਹਕੂਮਤ ਦੇ ਨਾਲ ਫਾਈਟ ਕੀਤੀ ਅਤੇ ਕਿਸ ਤਰ੍ਹਾਂ ਦਿਲੇਰਾਨਾ ਮੁਕਾਬਲਾ ਕੀਤਾ ਉਹਨਾਂ ਦਾ, ਅਤੇ ਅਸੀਂ ਉਹਨਾਂ ਦੀ ਪਹਿਲੀ ਸਪੀਚ ਸੁਣਦੇ ਹਾਂ ਤੁਹਾਡੇ ਨਾਲ। ਚਲੋ ਸੁਣੀਏ। ਜਹਾਜ਼ ਵਿੱਚ ਬਹਿ ਕੇ ਰੋਸ ਮਜਾਰੇ ਵਾਸਤੇ ਜਹਾਜ਼ ਸਿੱਖ ਲੈ ਦੇ ਤੇ ਦੇਸ਼ ਨਾ ਗਦਾਰੀ, ਹਿੰਦੂ ਸਿੱਖਾਂ ਦੀ ਕੁੜੀ ਨੰਗੀ ਕਰਦੇ ਉੱਥੇ ਦੇਸ਼ ਭਗਤੀ। ਦੱਸੋ ਕਦੋਂ ਤੱਕ ਗੁਲਾਮੀ ਸਹਿਣ ਕਰਨੀ ਹੈ? ਕਿਤਨੀ ਬੇਇਨਸਾਫੀ ਹੈ, ਕਿੰਨੀਆਂ ਮਿਸਾਲਾਂ ਤੁਹਾਨੂੰ ਗੁਲਾਮੀ ਦੀਆਂ ਦਿੱਤੀਆਂ। ਇਹਦੀ ਜ਼ਿੰਮੇਵਾਰੀ ਤੁਹਾਡੇ ਤੇ ਆਉਣੀ ਹੈ। ਮੈਂ ਬੇਨਤੀ ਕਰਾਂਗਾ ਨੌਜਵਾਨਾਂ ਨੂੰ, ਬੋਲਣ ਲੱਗਿਆ ਮੈਂ ਕੱਖਰ ਵਰਤਿਆ ਸੀ, ਜਿਹੜਾ ਪੁੱਤਰ ਆਪਣੇ ਪਿਓ ਨਾਲ ਨਹੀਂ ਰਲਦਾ ਉਹਨੂੰ ਬਹੁਤ ਮੰਦ ਭਾਸ਼ਾ ਆਖਣ ਨਾਲ ਵਰਤਿਆ ਜਾਂਦਾ, ਯਾਦ ਕੀਤਾ ਜਾਂਦਾ। ਮੈਂ ਤੁਹਾਡੇ ਕੋਲ ਬਾਹਾਂ ਖੜੀਆਂ ਕਰਾਉਣੀਆਂ, ਇੱਕ ਗੱਲ ਕਹਿ ਕੇ 2 ਦਿਨ ਕਰਾਉਣੀਆਂ ਪੈਣੀਆਂ। ਤੁਸੀਂ ਦੱਸੋ ਸਾਰੇ ਜਿਤਨੇ ਬੈਠੇ ਹੋ ਕਿ ਆਪਾਂ ਆਨੰਦਪੁਰ ਦਾ ਮਤਾ ਚਾਹੁੰਦੇ ਹਾਂ ਪੂਰਾ ਕਿ ਨਹੀਂ? ਤੇ ਜੇ ਮੈਂ ਠੀਕ ਹੈ ਇਹਦੇ ਨਾਲ ਸਰਜ ਮੇਰਾ, ਜੇ ਆਨੰਦਪੁਰ ਦਾ ਮਤਾ ਚਾਹੁੰਦੇ ਹੋ, ਜਿਹੜਾ ਮਨੁੱਖ ਆਪਣੀ ਜ਼ਿੰਦਗੀ ਵਿੱਚ ਇੱਕ ਦਿਨ ਘਰੇ ਜੰਮ ਕੇ ਤੇ ਦੁਬਾਰਾ ਆਪਣੇ ਘਰੇ ਪੈਰ ਹੀ ਨਾ ਪਾਵੇ, ਉਹਦਾ ਘਰ ਵੱਸਦਾ ਰਹਿ ਸਕਦਾ ਕਦੇ? ਆਪਾਂ ਜੰਮੇ ਕਿੱਥੇ ਜਿੰਨੇ ਬੈਠੇ ਇੱਥੇ? ਗੁਰੂ ਕੇ ਖਾਲਸੇ ਦਾ ਜਨਮ ਸਥਾਨ ਹੈ ਆਨੰਦਪੁਰ ਸਾਹਿਬ, ਇਕੱਲਾ ਖਾਲਸੇ ਦਾ ਜਨਮ ਨਹੀਂ, ਪੁੱਤਰਾਂ ਦੇ ਦਾਨੀ ਦਾ ਬਚਨ ਦੇਣ ਦਾ ਖਾਲਸੇ ਨੂੰ ਵੀ ਉਹ ਥਾਂ ਹੈ। ਇਸ ਅੰਮ੍ਰਿਤ ਦੀ ਦਾਤ ਲੱਤੇ ਤੇ ਖਾਲਸਾ ਜੀ ਮੈਨੂੰ ਵੀ ਅੰਮ੍ਰਿਤ ਬਖਸ਼ੋ। ਤੇ ਧੰਨ ਗੁਰੂ ਕਾ ਸਿੱਖ ਪਛਾਣਦੀ ਨਹੀਂ ਸੀ, ਕਿੰਨੀ ਨਿਡਰਤਾ ਬਖਸ਼ਤੀ ਆਪਣੇ ਖਾਲਸੇ ਨੂੰ। ਪੁੱਤਰਾਂ ਦੇ ਦਾਨੀ ਨੂੰ ਕਹਿ ਦਿੱਤਾ ਹੈ ਪੁੱਤਰ ਨੇ, ਸਿੱਖ ਨੇ, ਕਿ ਪਿਤਾ ਜੀ ਅੰਮ੍ਰਿਤ ਛਕੋ, ਜਵਾਬ ਨਹੀਂ ਪਰ ਕਿਰਪਾ ਕਰਕੇ ਦੱਸੋ ਬਖਸ਼ਿਸ਼ ਕਰੋ। ਆਪ ਜੀ ਨੇ ਅੰਮ੍ਰਿਤ ਵੱਤੇ 5 ਸਿਰ ਲਏ ਆ, ਮੂੰਗਫਲੀ ਵੱਤੇ ਨਹੀਂ ਦਿੱਤਾ, ਪਰ ਅੰਮ੍ਰਿਤ ਦੀ ਦਾਤ ਵੱਤੇ ਆਪ ਜੀ ਕੀ ਬਖਸ਼ੋਗੇ? ਧੰਨ ਪੁੱਤਰਾਂ ਦੇ ਦਾਨੀ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ ਤੁਸੀਂ 5 ਸਿਰ ਦਿੱਤੇ ਆ ਥਾਵਾਂ ਥਾਵਾਂ ਤੋਂ ਆ ਕੇ, ਤੇ ਜੇ ਸਾਨੂੰ ਤੁਸੀਂ ਖੰਡੇ ਬਾਤ ਦਾ ਅੰਮ੍ਰਿਤ ਬਖਸ਼ੋਗੇ, ਅਸੀਂ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਸਾਰਾ ਸਰਬੱਸ ਤੁਹਾਡੇ ਉੱਤੇ ਕੁਰਬਾਨ ਕਰ ਦਿਆਂਗੇ। ਖਾਲਸਾ ਜੀ ਉਸ ਪੁੱਤਰਾਂ ਦੇ ਦਾਨੀ ਦੇ ਪਰਨ ਕਰਨ ਦੇ ਸਥਾਨ ਤੋਂ, ਉਸ ਪੁੱਤਰਾਂ ਦੇ ਦਾਨੀ ਨਾਦੀ ਔਲਾਦ ਦੇ ਉੱਪਰੋਂ ਬਿੰਦੀ ਔਲਾਦ ਨੂੰ ਸ਼ਹੀਦ ਕਰਨ ਦਾ ਪਰਨ ਦੇਣ ਵਾਲੇ ਥਾਂ ਤੋਂ ਰੈਗੂਲੇਸ਼ਨ ਪਾਸ ਹੋਇਆ ਹੋਵੇ, ਤੇ ਆਪਾਂ ਭਲਾ ਸਾਰੇ ਜਿੰਨੇ ਨੌਜਵਾਨ ਉਹਨਾਂ ਨੂੰ ਤਾਂ ਮੈਂ ਖਾਸ ਕਰਕੇ ਕਹੂੰਗਾ ਆਪਣੇ ਚਿਹਰੇ ਤੇ ਹੱਥ ਮਾਰ ਕੇ ਦੇਖੋ ਕਿ ਆਪਾਂ ਅਨੰਦਪੁਰ ਬੜੀਆਂ ਕਰੇ, ਆਪਣੇ ਦਾੜੇ ਸਾਬਤ ਹੈ, ਕਿਰਪਾਨਾਂ ਹੈਗੀਆਂ, ਬਾਣੀ ਕੰਠ ਹੈ, ਸ਼ਰਾਬ ਤਾਂ ਨਹੀਂ ਪੀਂਦੇ। ਤੇ ਜਿਹੜਾ ਬੰਦਾ ਘਰ ਨਹੀਂ ਵੜਦਾ ਉਹਨੂੰ ਘਰ ਆਪਣਾ ਤਖਤੇ ਕੌਣ ਲਾਉਣ ਦੇਵੇਗਾ? ਉਹਨੂੰ ਚਿਪਸ ਕੌਣ ਲਾਉਣ ਦੇਵੇਗਾ? ਬਾਰੀਆਂ ਕੌਣ ਲਾਉਣ ਦੇਵੇ ਉਹਨੂੰ? ਆਨੰਦਪੁਰ ਦਾ ਮਤਾ ਲੈਣਾ ਤਾਂ ਪਹਿਲਾਂ ਆਨੰਦਪੁਰ ਘਰੇ ਵੜੋ, ਅੰਮ੍ਰਿਤ ਛਕੋ, ਫਿਰ ਜ਼ਰੂਰ ਮਿਲੂਗਾ। ਇੱਕ ਅਖਬਾਰਾਂ ਦੀਆਂ ਗੱਲਾਂ ਸੁਣ ਕੇ ਸ਼ੰਕਾ ਇਤਨਾ ਪਿਆ ਕਰੋ, ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਕਿਸਾਨ ਦੀ ਪੱਗ ਲਿਆਉਣ ਵਾਸਤੇ ਬਹੁਤ ਯਤਨ ਜਾਰੀ ਹੈ, ਖਾਸ ਕਰਕੇ ਇੱਕ ਯਤਨ ਮੇਰੀਆਂ ਅੱਖਾਂ ਦੇ ਸਾਹਮਣੇ ਆਇਆ, ਉਹ ਕੀ ਹੈ? ਚਿੱਠੀਆਂ ਦਾ ਦਿੱਲੀ, ਕਲਕੱਤੇ, ਬੰਬਈ, ਕਾਦੀਏ, ਨੀਏਵਿੰਡ, ਤਰਨ ਤਾਰਨ ਸਾਹਿਬ, ਇਹਨਾਂ ਸਾਰਾ ਥਾਵਾਂ 'ਤੇ ਚਿੱਠੀਆਂ ਗਈਆਂ। ਤੇ ਕੱਲ੍ਹ ਦੀ ਗੱਲ ਹੈ, ਛੱਡ ਕੇ ਪਰਸੋਂ ਦੀ, ਦਲਗੀਰ ਸਿੰਘ ਸ਼ਾਹ, ਹਰੀ ਸਿੰਘਾਰੇ ਵਾਲਾ, ਇਹ ਪੰਚਾਇਤ ਰੂਪ ਵਿੱਚ ਹੋ ਕੇ ਇੱਕ ਦਿਲਾਰਾਮ ਆ ਕੋਈ ਪੰਡਿਤ, ਉਹਨੂੰ ਲੈ ਕੇ ਮੇਰੇ ਕੋਲ, ਕਹਿੰਦੇ ਸੰਤ ਜੀ ਇਹਨਾਂ ਦਾ ਕੁਝ ਨਹੀਂ ਕਿਹਾ, ਤਾਂ ਮੈਂ ਇਹਨੂੰ ਕੀ ਕਿਹਾ? ਅਗਲੇ ਦਿਨ ਚਿੱਠੀ ਚਲੀ ਗਈ। ਮੈਂ ਉਹਨੂੰ ਪੁੱਛਿਆ ਕੀ ਗੱਲ ਹੈ, ਕਹਿੰਦੇ ਚਿੱਠੀ ਚਲੀ ਗਈ, ਰੋਟੀ ਬੰਦ ਹੋ ਗਈ। ਮੈਂ ਉਹਦਾ ਤਾਂ ਦਸਖਤ ਹੈ ਕਿਸੇ ਦੇ? ਕਹਿੰਦੇ ਜਿੰਦਾਬਾਦ ਪਿੰਡਰਾਂਵਾਲਾ ਲਿਖਿਆ ਸੀ। ਇਹ ਸਰਾਸਰ ਸ਼ਰਾਰਤ ਹੈ, ਖਾਲਸਾ ਜੀ ਟਕਸਾਲ ਦੀ ਪੱਗ ਨੂੰ ਹੱਥ ਪਾਉਣ ਦੀਆਂ ਕੋਸ਼ਿਸ਼ਾਂ, ਕਾਂਗਰਸ ਦੇ ਏਜੰਟ ਕਹਿਣਾ, ਗਦਾਰ ਕਹਿਣਾ, ਇਹ ਕੌਣ ਕਰ ਰਿਹਾ ਹੈ? ਦਫਾੜ ਪਾਉਣ ਵਾਸਤੇ ਪੰਥ ਦੇ ਵਿੱਚ ਫੁੱਟ ਪੈਦਾ ਕਰਕੇ ਲੜਾ ਕੇ ਜੁੰਡੋ ਜੁੰਡੀ ਕਰਾ ਕੇ ਆਪਣੀ ਕੁਰਸੀ ਨੂੰ ਕਾਇਮ ਰੱਖਣ ਦੀਆਂ ਸਾਸਾਂ ਗੌਰਮੈਂਟ ਵੱਲੋਂ ਜਾਰੀ ਹਨ। ਇਹਨਾਂ ਚੀਜ਼ਾਂ ਤੋਂ ਬਚਣਾ,
अमृत छकाउणा, रात रखाउणी, बाणी पढ़ाउणी, केसरी निशान साहब दे थले कथिया करना, श्री गुरु ग्रंथ साहब दे लड़ लाउणा, अकाल तख्त साहब ते हरिमंदर साहब नाल जोड़ना, धीआं भैणां दी लुट्टी इज्जत, मासूमां दा पीता खून, सतगुरु की कीती बेअदबी, इहदा हक लैण दे इच्छुक रहण, ते हक लैण दी नौजवानां नूं प्रेरणा करनी, ते नंगे धर घुंड चुक के घुंड कढ के नहीं पंथ की हमायत करना ऐलान करना। तुसीं मैनूं दसो वी जे इह काम कांग्रेस दे एजेंटां दा ते बाकी दा फिर की करना। जे काम एजेंटां दा मैं एजेंट है, जे काम भैड़े बंदां दा मैं भैड़ा है, जे काम जनसंघियां दा मैं जनसंघी है, जे काम अकालियां दा मैं अकाली है, ते जे काम अकालियां दा ते अकाली मैं हैगा हैगा पहलां ही। दस दस हजार बंदे नूं आप पंजां प्यारां दी सेवा च लग के सतगुरु के सामने पर्ण करवा के एक एक दिहाड़ी कमर छकाउणा, ते फिर कहना जी एजेंट है। मेरे मन च कैसी सट लगी रात, इंग्लैंड विचों एक प्रेमी आया, जिस मनुख की बात असीं सीस तली ते रखी फिरदे हैं, जिस मनुख की बात मैं स्टेज तों खड़ो के गौरमेंट नूं मंगा रहा सी कि जिस जसवंत सिंह ठेकेदार का 50,000 रुपया तुसीं सिर मुल पाया है, उस मनुख नूं गौरमेंट ते पुलिस दे बंदे ने किसी ने गोली ना मारिया, ते सिख कौम जिउंदी आ बदला लवेगी। पर अज वो लोग इंग्लैंड विच जाके कहिंदे पिंडरावला कांग्रेस ने रखिया। मैं तुहानूं हाथ जोड़ के आया नौजवानों नूं बेनती करांगा, मेरे नां ते खबरां छपण, लीडरां दे नां ते खबरां छपण, किसे होर जिम्मेवारां दे नां ते खबरां छपण। तुसीं अखबारां वल ध्यान नहीं देना, अखबारां दा खेड़ा छड के श्री गुरु ग्रंथ साहिब ते ओट आसरा रखना। कूड़ नखुटे नानका ओड़क सच रही, इह चालां गौरमेंट ने बहुत चलणियां, हर तरीके नाल चलणियां, अपने विचों खरीद के भी चलणियां। पर मैं एक बेनती करांगा, मैं मानता करदा नहीं सतगुरु की हजूरी च जिन्हों तुहाडे कोलों खिणा मंग के एक बेनती कर लगा, हंकार तो गुरु ग्रंथ साहिब जी बचाउण। पर एक चेता रखियो, अकाली दल दे मोर्चे बहुत लगे है, शहीदियां बहुत होई हैं, अकाली दल ने सिख कौम की नुमाइंदगी की कर रही तो करेगी। पर एक गल याद रखियो, अज तक संत जी बैठे दसणगे, लीडर बैठे दूजे दस देणगे, किसी भी संघर्ष विच जदों तो अकाली दल होंद विच आया, कोई सिख दसो कि समूह संप्रदावां समूह जथेबंदियां सारिया ने रल के समुचे तौर पर पंथ नाल सहयोगित होवे। कला कला तो होता ना, कितों किसी ने जथा भेज दिता, कितों किते ने। पर ऐरकी की होया, जदों मोर्चा लगा समुंदरी हाल च मीटिंग होई है, 30 महात्मा मुखी जिन्होंने दुनिया जानती है, कार सेवा वाले, कीर्तन वाले, कथा वाले, होर थावां थां तों भगवे लिबास वाले सारे आए, सारे ने पर्द किया है। तो फिर कि गलों डोली जाने भी कितने विक ना जाइए, कितने दिख ना पईए, कि धोखा ना हो जाए, यकीन नहीं किसी पर। मैं अकाल तख्त साहब से बेनती की थी, तुहानूं एक अज भी करदा, मैं अपनी जिंदगी विच बहुत वेरा पर्ण के कर चुका, फिर कहना चाहूं डरा के, श्रोमणी अकाली दल का प्रधान बना, श्रोमणी कमेटी गुरद्वारा श्रोमणी कमेटी का प्रधान, मैं आपकी गल कर रहा सिंह भी नहीं, मैं इन्हों मरातबिया से कितने आवा, MLA बना, वजीर बना, MP बना, जुत्तियां तुहाडियां होणगियां, सिर मेरा होगा। मेरा काम केवल तुहाडे केसदारे जिन्होंने मुन्ने दूजे है अगे, जेडे केसदारे मुंडे आ देह धारियों मगर लगते है, नशे खांदे पुठे पासे तुरदे है, उन्होंने प्रेर के हाथ जोड़ के अपने भरा बन के गुरु ग्रंथ साहिब लड़ लाउणा, ते पंथ नाल जोड़ना मेरा काम है। हाँ, आनंदपुर के मते बारे मैं भी, डिक्टेटर साहब ने भी, सुरजिंदर सिंह ने भी, चौड़ा साहब ने, पलवंडी साहब ने, बाकी सारे लीडर ने जो स्टेज तो किया, टेलीविजन से भरिया, कि आनंदपुर के मते तो घट अच्छी रत्ती मात्र की गल नहीं करांगे। जे तुरया जाता काम जिन्ना तुरदा तुरन दियो, जलों कोई बैठूगा, जलों कोई लिटूगा, जलों कोई विकूगा, तो मैं तुहानूं कह चुका भी डर मैं मनदा नहीं, तो ना डर मैं किसी को दिना। जे कोई फैसला हो सारे जिम्मेवार ने कह के इतने करांगे, तो फिर क्यों डरी जाने, जे इतने डर इतने कह के
ਤੇ ਕੋਈ ਮਕਰੂਗਾ ਮੈਂ ਤੁਹਾਡਾ ਚੌਕੀਦਾਰਾ ਪੂਰਾ ਜ਼ਰੂਰ ਕਰੂੰਗਾ ਜਿਹੜਾ ਮੈਂ ਤੁਹਾਡਾ ਲੂਣ ਤੇ ਆਟਾ ਖਾਂਦਾ ਇੰਨੀ ਕੁ ਡੁੱਗੀ ਇੰਨਾ ਕੁ ਢੋਲ ਤੁਹਾਡਾ ਜ਼ਰੂਰ ਖੜਕਾਊ ਕਿ ਖਾਲਸਾ ਜੀ ਆਹ ਆਨੰਦਪੁਰ ਦੇ ਮਤੇ ਦੀ ਕਾਪੀ ਇਹ ਚਾਹ ਲਿਖੀਆਂ ਚੀਜ਼ਾਂ ਤੇ ਰੈਗੂਲੇਸ਼ਨ ਪਾਸ ਕਰਨ ਵਾਲੇ ਆਹ ਸੱਜਣ ਇੱਥੋਂ ਤੱਕ ਕੰਮ ਸਾਡਾ ਮੁੱਕਿਆ ਇੱਥੋਂ ਤੱਕ ਕਹਿੰਦਾ ਤੁਸੀਂ ਦੱਸੋ ਕੀ ਕਰਨਾ ਉਦੋਂ ਜ਼ਿੰਮੇਵਾਰੀ ਹੋਣੀ ਤੁਹਾਡੀ ਤੇ ਡਰੀ ਕਿਉਂ ਜਾਂਦੇ ਹੈ ਲਾਲਾ ਖਬਰ ਦੇ ਦਿੰਦਾ ਜੀ ਲੱਤਾਂ ਲੱਤੀ ਹੋ ਕੇ ਦੂਜਾ ਖਬਰ ਦੇ ਦਿੰਦਾ ਆਹ ਕੁਝ ਹੋ ਗਿਆ ਠੀਕ ਹੈ ਕਿਸੇ ਨਾਲ ਮਾੜਾ ਮੋਟਾ ਕਿਸੇ ਖਿਆਲ ਦਾ ਕਿਹਦਾ ਹੋ ਸਕਦਾ ਹੈ ਪਰ ਜਿੱਥੇ ਆਨੰਦਪੁਰ ਦੇ ਮਤੇ ਦੀ ਗੱਲ ਹੈ ਜਿੱਥੇ ਕੇਸ ਦੇ ਦਾਅਰੇ ਦੀ ਗੱਲ ਹੈ ਜਿੱਥੇ ਸਿੱਖੀ ਸਰੂਪ ਦੀ ਗੱਲ ਹੈ ਉੱਥੇ ਚਿੰਤਾ ਫਿਕਰ ਨਾ ਕਰੋ ਸਤਿਗੁਰੂ ਦੀ ਕਿਰਪਾ ਹੋਵੇਗੀ ਪਰ ਜੇ ਗੁਲਾਮੀ ਗਲੋਂ ਲਾਉਣੀ ਹੈ ਤੇ ਨਿਤ ਪ੍ਰੋਗਰਾਮ ਬਣਦੇ ਹੈ ਮੈਂ ਨਿੱਜੀ ਤੌਰ ਤੇ ਕਹਿ ਰਿਹਾ ਪੰਜ ਕੁ ਪ੍ਰੋਗਰਾਮ ਤਾਂ ਪੰਜ ਕੁ ਲੀਡਰ ਦੇਣਗੇ ਮੇਰੀ ਤਾਂ ਉਹ 'ਚ ਕੋਈ ਰਾਏ ਨਹੀਂ ਹੁੰਦੀ ਪਰ ਤੁਹਾਨੂੰ ਬੇਨਤੀ ਕਰਾਂਗਾ ਗੁਲਾਮੀ ਗਲੋਂ ਲਾਉਣੀ ਹੈ ਪਹਿਲਾਂ ਆਨੰਦਪੁਰ ਘਰੇ ਵੜ ਜਾਓ ਤੇ ਫਿਰ ਮੋਟਰਸਾਈਕਲ ਇੱਕ ਪਿੰਡ ਵਿੱਚ ਇੱਕ ਤੇ ਤਿੰਨ ਸਵਾਰ ਤੇ ਤਿੰਨ ਰਿਵਾਲਵਰ ਨਵੇਂ ਲਓ ਜਿਹੜਾ ਦਾ ਕੇਸ ਮੇਰੇ ਤੇ ਬਣੂ ਮੇਰੀ ਛਿੱਲ ਲਵੇ ਬੰਦ ਬੰਦ ਕੱਟਿਆ ਜਾਵੇ ਸਾਰਿਆਂ ਜਾਵਾਂ ਮੈਂ ਚੱਲੂੰਗਾ ਇੱਕ ਇੱਕ ਮੋਟਰਸਾਈਕਲ ਹਰ ਪਿੰਡ ਵਿੱਚ ਤੇ ਤਿੰਨ ਰਿਵਾਲਵਰ ਨਵੇਂ ਤੇ ਤਿੰਨ ਤਿੰਨ ਨੌਜਵਾਨ ਉਹ ਬੰਦੇ ਮਾਰਨ ਵਾਸਤੇ ਨਹੀਂ ਅੱਪ ਕਰਨੇ ਸਿੱਖ ਨੇ ਹਥਿਆਰ ਰੱਖ ਕੇ ਬੰਦਾ ਮਾਰਨਾ ਬਹੁਤ ਵੱਡਾ ਪਾਪ ਹੈ ਪਰ ਖਾਲਸਾ ਜੀ ਸਿੱਖ ਨੇ ਹਥਿਆਰ ਰੱਖ ਕੇ ਹੱਕ ਨਾ ਲੈਣਾ ਉਦੋਂ ਵੀ ਵੱਡਾ ਪਾਪ ਹੈ ਇਹ ਤੁਸੀਂ ਸੋਚੋ ਵਰਤਣੇ ਕਿਵੇਂ ਹੈ ਗੁਲਾਮੀ ਗਲੋਂ ਲਾਉਣੀ ਹੈ ਤੇ ਰਾਸਤਾ ਅਖਤਿਆਰ ਕਰਨਾ ਪੈਣਾ ਚਾਹੇ ਅੱਜ ਕਰ ਲਿਓ ਚਾਹੇ ਫੇਰ ਕਰ ਲਿਓ ਪਰ ਇਹ ਨਹੀਂ ਲੈ ਕੇ ਮੋਟਰਸਾਈਕਲ ਤੇ ਰੇਹੜੀ ਵਾਸਤੇ ਰਿਕਸ਼ੇ ਵਾਲਾ ਰੋੜ ਦਿਓ ਜਾਂ ਕਦੇ ਦੁਕਾਨ ਲੁੱਟ ਲਵੋ ਜਾਂ ਕਦੇ ਹੋਰ ਕੋਈ ਚੋਰੀ ਕਰ ਲਵੋ ਇਹ ਸਿੱਖੀ ਦਾ ਅਸੂਲ ਨਹੀਂ ਕਈ ਕਹਿੰਦੇ ਪ੍ਰੋਗਰਾਮ ਕੋਈ ਕਰੜਾ ਜਿਹਾ ਦਿਓ ਮੈਂ ਪ੍ਰੋਗਰਾਮ ਤੁਹਾਨੂੰ ਦਿਨਾਂ ਤੇ ਲੈ ਜਾਓ ਤੇ ਕੂੜਾ ਕਰਕੇ ਉਹ ਛਾਤੀ ਨਾਲ ਲਾਉਂਗਾ ਉਹਨੂੰ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਅੱਗ ਲਾਈ ਹੈ ਜਿਨ੍ਹਾਂ ਨੇ ਸਾਡੀਆਂ ਧੀਆਂ ਨੰਗੀਆਂ ਕਰਕੇ ਬਾਜ਼ਾਰਾਂ ਤੇ ਪਿੰਡਾਂ 'ਚ ਤੋਰਿਆ ਜਿਨ੍ਹਾਂ ਨੇ ਕੁਲਵੰਤ ਸਿੰਘ ਨਾਗੋਕਿਆਂ ਵਾਲੇ ਦੇ ਢਿੱਡ ਵਿੱਚ ਵੀ ਸਿੱਖਾਂ ਲੋਹੇ ਦੀਆਂ ਤੱਤੀਆਂ ਕਰਕੇ ਸਾੜਿਆ ਜਿਹੜਾ ਉਹਨਾਂ ਸ਼ਹੀਦਾਂ ਦਾ ਹੱਕ ਲੈ ਕੇ ਉੱਥੋਂ ਨਿਕਲਿਆ ਤੁਹਾਡਾ ਕੰਮ ਇੱਥੇ ਸੰਭਾਲਣਾ ਮੇਰਾ ਕੰਮ ਮੈਂ ਪ੍ਰੋਗਰਾਮ ਸੰਭਾਲ ਲਿਆ ਇਹ ਪ੍ਰੋਗਰਾਮ ਬੁੱਧੀਜੀਵੀਆਂ ਦੀ ਮੀਟਿੰਗ ਵਿੱਚ ਵੀ ਦਿੱਤਾ ਸੀ ਤੇ ਤੁਹਾਡੇ ਵਿੱਚ ਵੀ ਦੇ ਦਿੱਤਾ ਹੁਣ ਜਿਹੜਾ ਸੱਜਣ ਨਵਾਂ ਪ੍ਰੋਗਰਾਮ ਮੇਰੇ ਕੋਲ ਪੁੱਛਣਾ ਉਹ ਇਹ ਕੰਮ ਕਰਕੇ ਆ ਕੇ ਪੁੱਛਿਓ ਤੇ ਜਿਹੜਾ ਪੰਚਕ ਪ੍ਰੋਗਰਾਮ ਆਪਣੇ ਸਾਰਿਆਂ ਦਾ ਸਾਂਝਾ ਹੈ ਉਹ ਜਦੋਂ ਪੰਚਕ ਲੀਡਰ ਬੈਠ ਕੇ ਆਪਣੀ ਵਿਚਾਰ ਕਿਤੇ ਕਰਨਗੇ ਉਦੋਂ ਤੁਹਾਨੂੰ ਦੱਸ ਦੇਣਗੇ ਜਦੋਂ ਸਾਹਿਤਕਾਂ ਇਕੱਠੇ ਨਹੀਂ ਹੁੰਦੇ ਕੇਸਰੀ ਨਿਸ਼ਾਨ ਸਾਹਿਬ ਥੱਲੇ ਖੜਾਉਂਦੇ ਨਹੀਂ ਗੁਰੂ ਗ੍ਰੰਥ ਸਾਹਿਬ ਤੇ ਅਡੋਲ ਨਿਸ਼ਚਾ ਨਹੀਂ ਹੁੰਦਾ ਤਦੋਂ ਤੱਕ ਖਾਲਸਾ ਦੀ ਕੋਟ ਜ਼ਰੂਰ ਪੜੇਗੀ ਕੰਦੌਰ ਦੀਆਂ ਤੁਸੀਂ ਫੋਟੋ ਨਹੀਂ ਵੇਖਣੀਆਂ ਇੱਕ ਅਖਬਾਰ ਤਾਂ ਥੋੜ੍ਹੀਆਂ ਜਿਹੀਆਂ ਵੇਖੀਆਂ ਟੈਲੀਵਿਜ਼ਨ ਤੇ ਸ਼ਾਇਦ ਮੈਨੂੰ ਪਤਾ ਲੀਡਰਾਂ ਨੂੰ ਵੀ ਦੇ ਗਏ ਪਰਖੇ ਤਾਂ ਮੈਨੂੰ ਵੀ ਦੇ ਗਏ ਹੈ ਉਹਦੇ ਵਿੱਚ ਇੰਨੀ ਦੁਰਦਸ਼ਾ ਕੀਤੀ ਹੈ ਸਿੱਖਾਂ ਨੂੰ ਜੁੰਡਿਆਂ ਤੋਂ ਕੇਸਾਂ ਤੋਂ ਫੜ ਫੜ ਥੱਲੇ ਸੁੱਟਿਆ ਮਾਫੀ ਦੇ ਦਿਓ ਜੁੰਡੇ ਖੇਮੇ ਤੋਂ ਨਿਕਲਿਆ ਕੇਸਾਂ ਨੂੰ ਕੇਸਾਂ ਤੋਂ ਫੜ ਫੜ ਥੱਲੇ ਸੁੱਟਿਆ ਅਮਰਧਾਰੀਆਂ ਨੂੰ ਤੇ ਕਈ ਗੱਲਾਂ ਸਟੇਜ ਤੇ ਦੱਸਣ ਵਾਲੀਆਂ ਨੇ ਜਿਹੜੇ ਸਿੱਖ ਕਰਮ ਉਹਨਾਂ ਨੇ ਸਿੱਖਾਂ ਨੇ ਕੀਤੇ ਹੈ ਤੇ ਮੈਂ ਬੇਨਤੀ ਕਰਾਂਗਾ ਜਿੱਥੇ ਏਕਤਾ ਦੀਆਂ ਗੱਲਾਂ ਉਹ ਵੀ ਰੱਖੋ ਜਿਹੜਾ ਪ੍ਰੋਗਰਾਮ ਆਪਾਂ ਨੂੰ ਪੰਥ ਸਮੁੱਚੇ ਤੌਰ ਤੇ ਉਹਦੇ ਤੇ ਚੱਲਾਂ ਸਪੀਚ ਸੁਣੀ ਹੈ ਇੱਕ ਬਹਾਦਰ ਆਦਮੀ ਦੀ ਜਰਨੈਲ ਸਿੰਘ ਦੀ ਤੇ ਜਿਹੜੇ ਆਪਣੀ ਜਵਾਨੀ ਵਿੱਚ ਹੀ ਸ਼ਹੀਦ ਹੋਏ ਸਨ ਤੇ ਹਕੂਮਤ ਦੇ ਹੱਥੋਂ ਬਹਰਹਾਲ ਜਿਹੜੀ ਲੜਾਈ ਹੁੰਦੀ ਹੈ ਹਕੂਮਤ ਨਾਲ ਪਹਿਲੀ ਗੱਲ ਤਾਂ ਇਹ ਕਿ ਹਕੂਮਤ ਨਾਲ ਲੜਾਈ ਲੈਣਾ ਸਿਰਫ ਜਿਗਰੇ ਵਾਲੇ ਬੰਦੇ ਦਾ ਕੰਮ ਹੈ ਹਕੂਮਤ ਦੇ ਵਕਤ ਨਾਲ ਸਿਰਫ ਉਹੀ ਬੰਦਾ ਲੜ ਸਕਦਾ ਹੈ ਜਿਹਦਾ ਕੋਈ ਜਿਗਰਾ ਹੋਏਗਾ ਤੇ ਜਰਨੈਲ ਸਿੰਘ ਜਿਹੜੇ ਸਨ ਸਿਰਫ 37 ਸਾਲ ਦੀ ਉਮਰ ਵਿੱਚ ਸ਼ਹੀਦ ਹੋਏ ਤੇ ਸਾਰੀ ਗੱਲ ਇਹ ਸਾਬਤ ਕਰਦਾ ਹੈ ਕਿ ਬਹਾਦਰ ਆਦਮੀ ਸਨ ਤੇ ਆਪਣੀ ਕੌਮ ਆਪਣੀ ਨੇਸ਼ਨ ਵਾਸਤੇ ਖੜੇ ਰਹੇ ਮੁਤਹਿਦ ਰਹੇ ਉਹਨਾਂ ਨੂੰ ਮੁਤਹਿਦ ਰੱਖਿਆ ਤੇ ਅੱਜ ਵੀ ਉਹਨਾਂ ਦਾ ਨਾਂ ਜਿਹੜਾ ਹੈ ਜ਼ਿੰਦਾ ਹੈ ਤੇ ਹਮੇਸ਼ਾ ਜਿਹੜਾ ਹੈ ਜ਼ਿੰਦਾ ਰਹੇਗਾ ਸਿੱਖ ਕੌਮ ਵਿੱਚ ਸਿੱਖ ਹਿਸਟਰੀ ਵਿੱਚ ਜਦੋਂ ਵੀ 1984 ਦਾ ਜ਼ਿਕਰ ਆਏਗਾ ਉਹਨਾਂ ਦਾ ਜ਼ਿਕਰ ਜ਼ਰੂਰ ਹੋਏਗਾ 1984 ਤੇ ਜਰਨੈਲ ਸਿੰਘ ਸੰਤ ਜਰਨੈਲ ਸਿੰਘ ਦਾ ਨਾਮ ਜਿਹੜਾ ਹੈ ਆਪਸ 'ਚ ਜੁੜਿਆ ਹੋਇਆ ਤੇ ਹਮੇਸ਼ਾ ਯਾਦ ਰੱਖਿਆ ਜਾਏਗਾ ਸਿੱਖ ਹਿਸਟਰੀ ਵਿੱਚ ਤੇ ਚਲੋ ਬਹੁਤ ਵਧੀਆ ਅਲਫਾਜ਼ ਬਹੁਤ ਵਧੀਆ ਵੀਡੀਓ ਲੱਗੀ ਬਹੁਤ ਵਧੀਆ ਸਪੀਚ ਲੱਗੀ ਉਹਨਾਂ ਦੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟਸ ਦੇ ਵਿੱਚ ਦੱਸੋ ਬਹਰਹਾਲ ਅੱਛੀ ਸਪੀਚ ਸੀ ਬਹਾਦਰ ਆਦਮੀ ਦੀ ਸਪੀਚ ਸੀ ਬਰੇਵ ਆਦਮੀ ਦੀ ਸਪੀਚ ਸੀ ਤੇ ਅਸੀਂ ਸਲੂਟ ਕਰਦੇ ਹਾਂ ਸੰਤ ਜਰਨੈਲ ਸਿੰਘ ਨੂੰ ਤੇ ਰੱਖੋ ਆਪਣਾ ਖਿਆਲ ਮਿਲਣਾ ਤੁਹਾਨੂੰ ਅਗਲੀ ਵੀਡੀਓ 'ਚ